ਸਤਿ ਸ਼੍ਰੀ ਅਕਾਲ ਜੀ ਸਿਤਾਰੇ ਕੀ ਕਹਿੰਦੇ ਆ ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਮੈਂ ਆਪ ਸਭ ਨਾਲ ਜਸੀਮਾ ਕਹਿੰਦੇ ਆ ਦੁਨੀਆ 'ਚ ਸਭ ਤੋਂ ਸਫਲ ਇਨਸਾਨ ਮਤਲਬ ਮਾਨਸਿਕ ਸ਼ਾਂਤੀ ਵਾਲਾ ਸਫਲ ਇਨਸਾਨ ਉਹੀ ਹੈ ਜਿਸ ਨੂੰ ਟੁੱਟੇ ਨੂੰ ਜੋੜਨਾ ਆਉਂਦਾ ਹੈ ਅਤੇ ਰੁੱਸੇ ਨੂੰ ਮਨਾਉਣਾ ਆਉਂਦਾ ਮਤਲਬ ਆਪਣਿਆਂ ਨਾਲ ਅੱਛੇ ਸੰਬੰਧ ਨੇ ਜਿਹਦੇ ਤਾਂ ਸਮਝੋ ਉਸਦੇ ਸਿਤਾਰੇ ਵੀ ਸ਼ੁਭ ਆ ਅਤੇ ਉਸਦੀ ਕਿਸਮਤ ਵੀ ਉਸਦੇ ਨਾਲ ਹੀ ਕਿਉਂਕਿ ਮਦਦ ਉਹਨਾਂ ਦੀ ਹੁੰਦੀ ਆ ਜੋ ਆਪਣਿਆਂ ਦੇ ਨਾਲ ਹਰ ਵਕਤ ਆਪਣਿਆਂ ਦਾ ਸਾਥ ਦਿੰਦੇ ਆ ਜੋ ਤੁਹਾਨੂੰ ਕੁਦਰਤ ਨੇ ਰਿਸ਼ਤੇ ਦਿੱਤੇ ਆ ਇਹਦੇ ਨਾਲ ਸਿਤਾਰੇ ਗ੍ਰਹਿ ਵੀ ਬੜਾ ਸ਼ੁਭ ਫਲ ਦੇ ਜਾਂਦੇ ਠੀਕ ਇਹ ਸੀ ਅੱਜ ਦਾ ਸ਼ੁਭ ਵਿਚਾਰ ਇਸੇ ਸ਼ੁਭ ਵਿਚਾਰ ਨਾਲ ਆਪਾਂ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਜਾਣਾਂਗੇ ਪੰਚਾਂਗ ਪੰਚਾਂਗ ਮੁਤਾਬਕ ਕੀ ਕਹਿੰਦੇ ਆ ਤੁਹਾਡੇ ਸਿਤਾਰੇ ਇਸ 'ਤੇ ਚਰਚਾ ਕਰਾਂਗੇ ਅਤੇ ਪ੍ਰੋਗਰਾਮ ਦੇ ਅਖੀਰ ਵਿੱਚ ਵਾਸਤੂ ਟਿੱਪ ਵੀ ਦੱਸਾਂਗੇ 13 ਸਪਤੰਬਰ 2023 ਦਿਨ ਹੈ ਬੁੱਧਵਾਰ ਦਾ ਤਿਥੀ ਰਹੇਗੀ ਅੱਜ ਚਤੁਰਥੀ ਤਿਥੀ ਅਤੇ ਨਾਲ ਤਕਰੀਬਨ ਅੱਜ ਦੇ ਦਿਨ ਮਘਾ ਨਕਸ਼ਤਰ ਜੋ ਗੰਢ ਮੂਲ ਦਾ ਨਕਸ਼ਤਰ ਹੈ 26-1 ਜਾਣੀ ਸਵੇਰੇ ਤੜਕੇ ਤੱਕ ਚੱਲੇਗਾ ਸਿੱਧੀ ਯੋਗ ਰਹੇਗਾ ਭਦਰਾ ਜੋ ਹੈ ਸ਼ਾਮ ਨੂੰ 3:36 ਤੱਕ ਰਹੇਗੀ ਜੋ ਕੱਲ੍ਹ ਸਵੇਰੇ ਤੜਕੇ ਤੋਂ ਚੱਲ ਰਹੀ ਸੀ ਸੂਰਿਆ ਉੱਤਰਾ ਫਾਲਗੋਨੀ ਨਕਸ਼ਤਰ ਵਿੱਚ ਚਲੇ ਜਾਣਗੇ ਜੋ ਅੱਜ ਦੇ ਦਿਨ ਸੂਰਜ ਮਹਾਰਾਜ ਜੋ ਨੇ ਉੱਤਰਾ ਫਾਲਗੋਨੀ ਨਕਸ਼ਤਰ ਵਿੱਚ ਜਾਣਗੇ ਅਤੇ ਜੋ ਬੁੱਧ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੂਰਬ 'ਚ ਉਦੇ ਹੋ ਜਾਣਗੇ ਸ਼ਾਮ ਨੂੰ 6:32 'ਤੇ ਬੁੱਧ ਦਾ ਉਦੇ ਹੋਣਾ ਅੱਛਾ ਸ਼ੁਭ ਰਹੇਗਾ ਕਿਉਂਕਿ ਸੂਰਜ ਨਾਲ ਚੱਲ ਰਹੇ ਆ ਅਤੇ ਨਾਲ ਹੀ ਦੇਖਿਆ ਜਾਵੇ ਤਾਂ ਰਾਹੂ ਕਾਲ ਦਾ ਟਾਈਮ 12 ਤੋਂ ਲੈ ਕੇ 1:30 ਦਾ ਟਾਈਮ ਦੁਪਹਿਰ ਨੂੰ ਰਾਹੂ ਕਾਲ ਦਾ ਰਹੇਗਾ ਇਸ ਟਾਈਮ 'ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ ਪਰ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ ਕੋਈ ਸ਼ਗਨ ਕਰਨਾ ਹੋਵੇ ਤਾਂ ਉਸਦੇ ਲਈ ਸਮੇਂ ਨੂੰ ਜਾਂਚ ਲੈਣਾ ਜ਼ਰੂਰੀ ਹੋ ਜਾਂਦਾ ਹੈ ਸਮਝ ਲੈਣਾ ਜ਼ਰੂਰੀ ਹੋ ਜਾਂਦਾ ਹੈ ਸੂਰਜ ਬੁੱਧ ਅਤੇ ਚੰਦਰ ਦੀ ਯੁਤੀ ਬਣ ਗਈ ਮਤਲਬ ਅੱਜ ਬੁੱਧਵਾਰ ਵਾਲੇ ਦਿਨ ਸਿੰਘ ਰਾਸ਼ੀ ਵਿੱਚ ਚੰਦਰਮਾ ਚਲੇਗੀ ਪਰ ਸਿੰਘ ਰਾਸ਼ੀ ਵਿੱਚ ਚੰਦਰਮਾ ਜੋ ਨੇ ਸੂਰਜ ਅਤੇ ਚੰਦਰ ਦੀ ਯੁਤੀ ਮਤਲਬ ਮੱਸਿਆ ਪੱਖ ਸ਼ੁਰੂ ਹੋ ਜਾਏਗਾ ਮੱਸਿਆ ਭਾਵੇਂ ਅੱਜ ਤੋਂ ਕੱਲ੍ਹ ਸਵੇਰੇ ਤੜਕੇ ਤੋਂ ਸ਼ੁਰੂ ਹੋਏਗਾ ਪਰ ਜੋ ਮੱਸਿਆ ਦਾ ਸੂਰਜ ਚੰਦਰ ਦੀ ਯੁਤੀ ਹੈ ਉਹ ਅੱਜ ਤੋਂ ਹੀ ਬਣ ਗਈ ਅਤੇ ਸੂਰਜ ਚੰਦਰ ਬੁੱਧੀ ਯੁਤੀ ਦਾ ਪ੍ਰਭਾਵ ਕੀ ਪਵੇਗਾ ਇਸ 'ਤੇ ਚਰਚਾ ਕਰਨ ਤੋਂ ਪਹਿਲਾਂ ਆਪਾਂ ਮੁਬਾਰਕਾਂ ਦੇਈਏ ਉਹਨਾਂ ਨੂੰ ਜਿਨ੍ਹਾਂ ਦਾ ਜਨਮ ਦਿਨ ਹੈ ਸ਼ਾਦੀ ਦੀ ਸਾਲਗਿਰਾ ਹੈ ਜਾਂ ਸ਼ੁਭ ਦਿਨ ਹੈ ਤਾਂ ਇਸ ਸ਼ੁਭ ਦਿਨ ਨੂੰ ਹੋਰ ਕਿਸ ਤਰ੍ਹਾਂ ਸ਼ੁਭ ਬਣਾਉਣਾ ਤੁਸੀਂ ਬਹੁਤ ਸਮਝਦਾਰ ਹੋ ਆਪਣੀ ਮਦਦ ਅਤੇ ਆਪਣਿਆਂ ਦੀ ਮਦਦ ਤਾਂ ਕਰਦੇ ਹੀ ਹਾਂ ਨਾਲ ਹੀ ਕੁਦਰਤ ਦੀ ਮਦਦ ਵੀ ਜ਼ਰੂਰ ਕਰੋ ਜਿਸ ਨੂੰ ਤੁਹਾਡੀ ਮਦਦ ਦੀ ਜ਼ਰੂਰਤ ਨਹੀਂ ਹੈ ਨਾ ਉਸ ਦੀ ਮਦਦ ਕਰਨੀ ਕਿੱਥੇ ਦੀ ਸਮਝਦਾਰੀ ਹੈ ਮਤਲਬ ਪਰਮਾਤਮਾ ਜੋ ਹੈ ਉਸਨੇ ਸਭ ਨੂੰ ਬੈਲੈਂਸ ਕਰਕੇ ਰੱਖਣਾ ਪਰ ਅਗਰ ਅਸੀਂ ਆਪਣੇ ਲਈ ਅਤੇ ਆਪਣਿਆਂ ਲਈ ਪੇੜ ਪੌਦੇ ਲਗਾਉਂਦੇ ਹਾਂ ਆਉਣ ਵਾਲੇ ਪੀੜ੍ਹੀ ਲਈ ਅਸੀਂ ਕੁਛ ਕਰਨਾ ਚਾਹੁੰਦੇ ਹਾਂ ਯਾਨੀ ਕੁਦਰਤ ਦੀ ਮਦਦ ਹੀ ਹੈ ਇੱਕ ਕਿਸਮ ਦੀ ਇਹ ਤਾਂ ਇਹ ਅਸੀਂ ਕਰ ਸਕਦੇ ਹਾਂ ਆਲੇ ਦੁਆਲੇ ਦੀ ਸਫਾਈ ਰੱਖਣਾ ਪੇੜ ਪੌਦੇ ਲਗਾਉਣਾ ਕੀ ਕਰਦਾ ਇਹ ਕੁਦਰਤ ਦੀ ਬਲੈਸਿੰਗ ਦਿੰਦਾ ਹੈ ਯਾਨੀ ਬੁੱਧ ਸ਼ੁੱਕਰ ਅਤੇ ਸ਼ਨੀ ਤਿੰਨੋਂ ਗ੍ਰਹਿ ਸ਼ੁਭ ਕਰ ਜਾਂਦਾ ਹੈ ਤਾਂ ਇਸ ਕਰਕੇ ਜ਼ਰੂਰ ਕਰੋ ਜੀ ਹਰ ਜਨਮ ਦਿਨ 'ਤੇ ਇੱਕ ਪੇੜ ਪੌਦਾ ਲਗਾਓ ਅਤੇ ਫਿਰ ਦੇਖੋ ਤਾਂ ਸਹੀ ਫਲ ਅਤੇ ਫੁੱਲਾਂ ਵਾਲੇ ਪੌਦੇ ਤੁਹਾਡੀ ਜ਼ਿੰਦਗੀ ਵਿੱਚ ਫਲ ਅਤੇ ਫੁੱਲ ਭਰ ਦੇਣਗੇ ਮਤਲਬ ਹਰ ਚੀਜ਼ ਦਾ ਫਲ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ ਅਤੇ ਹੁਣ ਆਪਾਂ ਜਾਣਦੇ ਹਾਂ ਤੁਹਾਡੇ ਸਿਤਾਰੇ ਜਾਣਾਂਗੇ ਸਭ ਤੋਂ ਪਹਿਲਾਂ ਐਰੇਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ ਦੇਖਿਆ ਜਾਵੇ ਤਾਂ ਸੂਰਜ ਚੰਦਰ ਅਤੇ ਬੁੱਧ ਦੀ ਜੁੱਤੀ ਤੁਹਾਡੀ ਸੋਚ ਸਥਾਨ ਵਿੱਚ ਬਣੇਗੀ ਰਾਸ਼ੀ ਤੋਂ 5ਵੇਂ ਸਥਾਨ ਵਿੱਚ ਬਣੇਗੀ ਅਤੇ ਜੋ ਨਕਸ਼ਤਰ ਹੈ ਉਹ ਕੇਤੂ ਦਾ ਹੀ ਰਹੇਗਾ ਪੂਰਾ ਦਿਨ ਕੇਤੂ ਕਾਲਾਪਨ ਅਤੇ ਤੇਜ਼ੀ ਦਿੰਦਾ ਹੀ ਹੈ ਅਤੇ ਨਾਲ ਥੋੜ੍ਹੀ ਚੇਂਜ ਆਫ ਪਲੇਸ ਦੇ ਲਈ ਮਤਲਬ ਅਗਰ ਤੁਸੀਂ ਕੰਮਕਾਰ ਬਦਲਣਾ ਚਾਹੁੰਦੇ ਹੋ ਕੋਈ ਨਵਾਂ ਐਡੀਸ਼ਨ ਕਰਨਾ ਚਾਹੁੰਦੇ ਹੋ ਤਾਂ ਸਿਤਾਰੇ ਤੁਹਾਡੀ ਸੋਚ ਦੇ ਵਿੱਚ ਬੈਠ ਕੇ ਤੁਹਾਡੀ ਸੋਚ ਨੂੰ ਬਿਲਕੁਲ ਸ਼ੁਭ ਕਰਨਗੇ ਸ਼ੁਭ ਸ਼ੁਭ ਬੋਲਣਾ ਚੰਗਾ ਚੰਗਾ ਬੋਲਣਾ ਹੋ ਜਾਣਾ ਕਰ ਲੈਣਾ ਸਭ ਦਾ ਸਾਥ ਹੈ ਅਤੇ ਸਾਡੀ ਹਿੰਮਤ ਨਾਲ ਤੁਸੀਂ ਸਫਲਤਾ ਪਾ ਲੈਣੀ ਹੈ ਕਿਉਂਕਿ ਬ੍ਰਹਿਸਪਤ ਰਾਹੂ ਦੀ 5ਵੀਂ ਦ੍ਰਿਸ਼ਟੀ ਵੀ ਪੈ ਰਹੀ ਹੈ ਇਹਨਾਂ 3 ਗ੍ਰਹਿਵਾਂ 'ਤੇ ਇਨਡਾਇਰੈਕਟ ਵੇ ਦੇ ਨਾਲ 5 ਗ੍ਰਹਿ ਜੋ ਨੇ ਉਹ ਯੁਤੀ ਬਣ ਰਹੀ ਹੈ ਤਾਂ ਆਪਣੀ ਸੋਚ ਮੁਤਾਬਕ ਆਪਣੀ ਸਮਝ ਮੁਤਾਬਕ ਕੀਤੇ ਕੰਮਾਂ ਵਿੱਚ ਅੱਜ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ ਲੱਕੀ ਕਲਰ ਤੁਹਾਡਾ ਰਹੇਗਾ ਜਾਮਨੀ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ ਯਾਤਰਾ ਲਈ ਸਿਤਾਰੇ ਸ਼ੁਭ ਨੇ ਥੋੜ੍ਹਾ ਉਤਾਵਲਾਪਨ ਬੇਚੈਨੀ ਤੁਹਾਨੂੰ ਵੀ ਅੱਜ ਬਣੀ ਰਹੇਗੀ ਜਲਦੀ ਜਲਦੀ ਫਟਾਫਟ ਸਾਰੇ ਕੰਮ ਹੋ ਜਾਣ ਟਾਈਮ ਨਾ ਲੱਗੇ ਇਹ ਨੁਕਸਾਨ ਵੀ ਹੋ ਸਕਦਾ ਹੈ ਤੇਜ਼ੀ ਵਿੱਚ ਕੀਤੇ ਕੰਮਾਂ ਦੇ ਲਈ ਇੱਕ ਤਾਂ ਵਾਹਨ ਵੀ ਧਿਆਨ ਨਾਲ ਚਲਾਓ ਅਤੇ ਨਾਲ ਘਰ ਤੋਂ ਨਿਕਲਦੇ ਸਮੇਂ ਮਿਸ਼ਰੀ ਦਾ ਸੇਵਨ ਕਰਕੇ ਜਾਓ ਤਾਂ ਕਿ ਸੁੱਖ ਸਥਾਨ ਵਿੱਚ ਬੈਠਾ ਚੰਦਰ ਸ਼ੁਭ ਫਲ ਦੇ ਜਾਵੇ ਅਗਲੀ ਰਾਸ਼ੀ ਲੈਂਦੇ ਹਾਂ ਆਪਾਂ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਕਾਈ ਬਲੂ ਕਲਰ ਲੱਕੀ ਰਹੇਗਾ ਧਨ ਕੰਮਕਾਰ ਹਿੰਮਤ ਅਨੁਸਾਰ ਅੱਛਾ ਰਹੇਗਾ ਕਾਰੋਬਾਰ ਬਿਲਕੁਲ ਠੀਕ ਤਰੀਕੇ ਨਾਲ ਚੱਲੇਗਾ ਕੋਈ ਨਵਾਂ ਪਰਿਵਰਤਨ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਸ਼ੁੱਕਰ ਦੂਜੇ ਪੈਸਾ ਅਤੇ ਨਾਲ ਵਿਆਹ ਸ਼ਾਦੀ ਲਈ ਅਤੇ ਨਾਲ ਲਗਜ਼ਰੀ ਚੀਜ਼ਾਂ ਲਈ ਬਿਲਕੁਲ ਸਿਤਾਰੇ ਸ਼ੁਭ ਹੀ ਰਹਿਣਗੇ ਸੂਰਜ ਬੁੱਧ ਦਾ ਤੀਸਰੇ ਸਥਾਨ ਵਿੱਚ ਬੈਠਣਾ ਅਤੇ ਨਾਲ ਚੰਦਰ ਦਾ ਬੈਠਣਾ ਛੋਟੇ ਜਾਂ ਵੱਡੇ ਭਾਈ ਭੈਣਾਂ ਦਾ ਮਦਦ ਜ਼ਰੂਰ ਕਰਨੀ ਹੈ ਅੱਜ ਸਿਤਾਰੇ ਸ਼ੁਭ ਹੋ ਜਾਣਗੇ ਕੈਂਸਰ ਯਾਨੀ ਕਰਕ ਰਾਸ਼ੀ ਵਾਲੇ
ਸ਼ੁੱਕਰ ਦਾ ਲਗਨ ਵਿੱਚ ਬੈਠਣਾ ਅੱਛੀ ਪਰਸਨੈਲਿਟੀ ਦੇ ਰਿਹਾ ਤੇ ਸੂਰਜ ਬੁੱਧ ਚੰਦਰ ਦੀ ਜੁੱਤੀ ਅੱਜ ਧਨ ਸਥਾਨ ਵਿੱਚ ਬਣੇਗੀ ਤੇ ਲਿਕੁਇਡ ਧਨ ਦੀ ਕਮੀ ਤੁਹਾਡੀ ਠੀਕ ਹੋ ਜਾਏਗੀ। ਮੰਗਲ ਦਾ ਤੀਸਰੇ ਸਥਾਨ ਵਿੱਚ ਬੈਠਣਾ ਬੇਸ਼ੱਕ ਹਿੰਮਤ ਦੇਏਗਾ, ਯਾਤਰਾ ਲਈ ਸ਼ੁਭ ਹੈ ਕਿਉਂਕਿ ਨੌਵੀਂ ਦ੍ਰਿਸ਼ਟੀ ਨਾਲ ਕਿਸਮਤ ਨੂੰ ਦੇਖੇਗਾ ਤਾਂ ਇਸ ਕਰਕੇ ਆਪਣਾ ਕੰਮ ਕਰਨ ਵਾਲਿਆਂ ਲਈ, ਰੇਤਾ ਬਜਰੀ ਦਾ ਕੰਮ ਕਰਨ ਵਾਲਿਆਂ ਲਈ, ਫਾਈਨਾਂਸ ਦਾ ਜਾਂ ਪੈਸੇ ਦਾ ਲੈਣ ਦੇਣ ਦਾ ਕੰਮ ਕਰਨ ਵਾਲਿਆਂ ਲਈ ਸਿਤਾਰੇ ਬਿਲਕੁਲ ਸ਼ੁਭ ਰਹਿਣਗੇ। ਕਿਸੇ ਤਰ੍ਹਾਂ ਦਾ ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਹਲਕੇ ਰੰਗ ਪਹਿਨਣੇ ਨੇ ਤੇ ਸੂਰਜ ਚੰਦਰ ਦੀ ਜੁੱਤੀ ਨੂੰ ਸ਼ੁਭ ਕਰਨ ਦੇ ਲਈ ਕਣਕ ਤੇ ਗੁੜ ਦਾ ਦਾਨ ਤੁਸੀਂ ਕਰ ਸਕਦੇ ਹੋ। ਲੀਓ ਜਾਨੀ ਸਿੰਘ ਰਾਸ਼ੀ ਵਾਲਿਆਂ ਦੇ ਲਈ ਸੂਰਜ ਬੁੱਧ ਚੰਦਰ ਲਗਨ ਵਿੱਚ ਬਿਰਾਜਮਾਨ ਨੇ, ਅੱਜ ਤੁਹਾਡੇ ਥੋੜੀ ਸਿਹਤ ਸੰਭਾਲੋ, ਬੀਪੀ ਦਾ ਵਧਣਾ ਘਟਣਾ ਪਰੇਸ਼ਾਨ ਕਰ ਸਕਦਾ, ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਚਾਹੀਦਾ। ਦਿਨ ਦੀ ਸ਼ੁਰੂਆਤ ਮਾਂ ਦਾ ਆਸ਼ੀਰਵਾਦ ਲੈ ਕੇ ਕਰਨ ਤੇ ਲਗਨ 'ਚ ਬੈਠਾ ਚੰਦਰ ਸ਼ੁਭ ਫਲ ਦੇ ਜਾਏਗਾ। ਲੱਕੀ ਕਲਰ ਤੁਹਾਡਾ ਅੱਜ ਹਰਾ ਰਹੇਗਾ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਪਿਸਤਾ ਕਲਰ ਪਹਿਨ ਸਕਦੇ ਹੋ ਤੁਸੀਂ। ਮੰਗਲ ਲਗਨ ਵਿੱਚ ਥੋੜ੍ਹਾ ਬੀਪੀ ਵਧਾਏਗਾ, ਅਗਰੈਸ਼ਨ ਵਧਾਏਗਾ, ਗੁੱਸੇ 'ਤੇ ਕੰਟਰੋਲ ਰੱਖੋ। ਛੋਟੀ ਮੋਟੀ ਨੋਕ ਝੋਕ ਪਰਿਵਾਰਕ ਤੌਰ 'ਤੇ ਵੱਡਾ ਰੂਪ ਧਾਰਨ ਕਰ ਸਕਦੀ ਆ, ਉਲਝੇਵੇਂ ਵੱਧ ਸਕਦੇ ਆ। ਨਾਲ ਹੀ ਕੇਤੂ ਦੂਸਰੇ ਸਥਾਨ ਵਿੱਚ ਹੈ ਤਾਂ ਕੁੱਤੇ ਨੂੰ ਰੋਟੀ ਪਾਓ, ਹਲਕਾ ਜਿਹਾ ਸਰੋਂ ਦਾ ਤੇਲ ਲਗਾ ਕੇ ਸ਼ੁਭ ਫਲ ਮਿਲ ਜਾਏਗਾ। ਲਿਬਰਾ ਜਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਕਰੀਮ ਕਲਰ ਲੱਕੀ ਰਹੇਗਾ। ਬ੍ਰਹਿਸਪਤ ਰਾਹੂ ਦੀ ਜੁੱਤੀ ਸੱਤਵੇਂ ਸਥਾਨ ਵਿੱਚ, ਥੋੜ੍ਹਾ ਪੇਪਰ ਵਰਕ ਦੀ ਪਰੇਸ਼ਾਨੀ ਕਿਤੇ ਨਾ ਕਿਤੋਂ ਆ ਸਕਦੀ ਆ। ਸੂਰਜ ਬੁੱਧ ਚੰਦਰ ਇਨਕਮ ਸਥਾਨ ਵਿੱਚ, ਕੇਤੂ ਦਾ ਨਕਸ਼ੱਤਰ ਲਗਨ ਵਿੱਚ ਤੁਹਾਡੇ ਕੇਤੂ ਬੈਠਾ ਹੈ ਅਤੇ ਨਾਲ ਹੀ ਕੇਤੂ ਦਾ ਨਕਸ਼ੱਤਰ ਸਿਰ ਵਿੱਚ ਸੱਟ ਚੋਟ ਤੋਂ ਬਚਣਾ ਹੈ, ਵਾਹਨ ਧਿਆਨ ਨਾਲ ਚਲਾਉਣਾ ਹੈ ਅਤੇ ਨਾਲ ਧਾਰਮਿਕ ਸਥਾਨ 'ਤੇ ਅੱਜ ਦਿਨ ਦੇ ਮੁਤਾਬਕ ਹਰੀ ਸਬਜ਼ੀ ਤੁਸੀਂ ਦਾਨ ਕਰ ਸਕਦੇ ਹੋ। ਸਕੋਰਪੀਓ ਜਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਤੁਸੀਂ ਕਲਰ ਪਹਿਨ ਸਕਦੇ ਹੋ ਜੀ, ਪੀਲਾ ਰੰਗ ਪਹਿਨ ਸਕਦੇ ਹੋ ਜਾਂ ਮਸਟਰਡ ਕਲਰ ਪਹਿਨ ਸਕਦੇ ਹੋ, ਸ਼ੁਭ ਰੰਗ ਵਧੀਆ ਰਹੇਗਾ। ਭੈਣਾਂ ਭਾਈਆਂ ਨਾਲ ਸੰਬੰਧ ਅੱਛੇ ਹੋ ਜਾਣਗੇ ਅਤੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਬਿਜ਼ਨਸ ਵਿੱਚ ਕੋਈ ਰੁਕਾਵਟ ਪੈ ਰਹੀ ਸੀ ਤਾਂ ਉਹ ਵੀ ਤੁਹਾਡੀ ਹਿੰਮਤ ਨਾਲ, ਕਿਉਂਕਿ ਲਗਨ ਦੇ ਮੁਤਾਬਕ ਅਤੇ ਨਾਲ ਮੰਗਲ ਦੀ ਸਥਿਤੀ ਜੋ ਇਨਕਮ ਸਥਾਨ ਵਿੱਚ ਹੈ ਕਾਫੀ ਹੱਦ ਤੱਕ ਤੁਹਾਨੂੰ ਦਲੇਰੀ ਦੇ ਰਹੀ ਹੈ। ਰਾਜਨੀਤੀ ਵਿੱਚ ਤੁਹਾਨੂੰ ਇੰਟਰਸਟ ਹੈ ਤਾਂ ਉਸ ਵਿੱਚ ਨੇਮ ਫੇਮ ਚਮਕਾਉਣ ਲਈ ਵੀ ਸਿਤਾਰੇ ਅਤੇ ਸੂਰਜ ਬੁੱਧ ਦਾ ਇਕੱਠਾ ਬੈਠਣਾ ਉਹ ਵੀ ਦਸਵੇਂ ਸਥਾਨ ਵਿੱਚ ਸ਼ੁਭ ਫਲਦਾਇਕ ਹੀ ਰਹੇਗਾ। ਸੈਜੀਟੇਰੀਅਸ ਧਨੁ ਰਾਸ਼ੀ ਵਾਲਿਆਂ ਦੇ ਚੰਦਰ ਨੌਵੇਂ ਸਥਾਨ ਵਿੱਚ ਰਹੇਗਾ ਅਤੇ ਨੌਵੇਂ ਚੰਦਰ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ। ਮਨ ਦਾ ਧਰਮ ਕਰਮ ਦੇ ਨਾਲ ਜੁੜਨਾ ਅਤੇ ਕੁਝ ਚੀਜ਼ਾਂ ਦਾ ਕੁਦਰਤ 'ਤੇ ਛੱਡਣਾ, ਇੱਦਾਂ ਦੀ ਸੋਚ ਅਗਰ ਤੁਸੀਂ ਸਾਤਵਿਕ ਸੋਚ ਰੱਖਦੇ ਹੋ ਤਾਂ ਬਹੁਤ ਅੱਛਾ ਹੋ ਜਾਏਗਾ। ਮਨ ਅਤੇ ਦਿਮਾਗ ਨੂੰ ਬੈਲੈਂਸ ਕਰਕੇ ਚੱਲਣ 'ਤੇ ਘਰ ਪਰਿਵਾਰ ਅਤੇ ਬਿਜ਼ਨਸ ਕੰਮਕਾਰ ਆਲੇ ਦੁਆਲੇ ਦੀ ਐਨਰਜੀ ਬਿਲਕੁਲ ਸ਼ੁਭ ਅਸਰ ਦੇਵੇਗੀ। ਅਗਰ ਧਾਰਮਿਕ ਸਥਾਨ 'ਤੇ ਕਿਤੇ ਜਾ ਰਹੇ ਹੋ ਤਾਂ 9 ਘੁੱਟ ਪਾਣੀ ਦੇ ਪੀਓ ਅਤੇ ਚੌਲ ਲੰਗਰ ਵਿੱਚ ਦੇਣ 'ਤੇ ਹੋਰ ਜ਼ਿਆਦਾ ਗ੍ਰਹਿਆਂ ਦੀ ਐਨਰਜੀ ਦਾ ਸ਼ੁਭ ਫਲ ਤੁਸੀਂ ਲੈ ਸਕਦੇ ਹੋ। ਕੈਪਰੀਕੋਨ ਜਾਨੀ ਮਕਰ ਰਾਸ਼ੀ, ਪਤੀ ਪਤਨੀ ਇੱਕ ਦੂਜੇ ਦੇ ਉਲਝੇਵੇਂ ਤੋਂ ਬਚੋ, ਇੱਕ ਦੂਜੇ ਦੀ ਸਿਹਤ ਦਾ ਧਿਆਨ ਰੱਖੋ। ਕੋਈ ਪਰੇਸ਼ਾਨੀ ਹੈ ਤਾਂ ਮਿਲ ਕੇ ਹੱਲ ਉਸਦਾ ਹੋ ਸਕਦਾ, ਕਿਉਂਕਿ ਚੰਦਰ ਅੱਜ 8ਵੇਂ ਸਥਾਨ ਵਿੱਚ ਹੈ, ਬੁੱਧ ਵੀ 8ਵੇਂ ਸਥਾਨ ਵਿੱਚ ਹੈ ਅਤੇ ਸੂਰਜ ਬੁੱਧ ਦੀ ਜੁੱਤੀ ਤਾਂ ਪਹਿਲਾਂ ਤੋਂ ਹੀ 8ਵੇਂ ਸਥਾਨ ਵਿੱਚ ਬੈਠੀ ਹੋਈ ਹੈ, ਜੋ ਤੁਹਾਨੂੰ ਦਿਮਾਗੀ ਤੌਰ 'ਤੇ ਕਾਫੀ ਉਲਝੇਵੇਂ ਦੇ ਰਹੀ ਹੈ। ਸਿਹਤ ਵੀ ਚੰਗੀ ਨਹੀਂ, ਆਲੇ ਦੁਆਲੇ ਤੋਂ ਐਨਰਜੀ ਵੀ ਸ਼ੁਭ ਨਹੀਂ, ਕੋਈ ਨਾ ਕੋਈ ਪੁਲਿਸ ਚੱਕਰ ਪੈ ਸਕਦਾ ਹੈ ਤਾਂ ਕਿਸੇ ਵੀ ਤਰ੍ਹਾਂ ਦਾ ਗੈਰ ਕਾਨੂੰਨੀ ਕੰਮ ਕਰਨ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ। ਖਾਸ ਤੌਰ 'ਤੇ ਨਸ਼ੇ ਤੋਂ ਦੂਰੀ ਬਣਾ ਕੇ ਰੱਖੋ। ਸ਼ੁੱਕਰ 7ਵੇਂ ਸਥਾਨ ਵਿੱਚ ਹਰ ਜ਼ਰੂਰਤ ਪੂਰੀ ਤੁਹਾਡੀ ਕਰ ਦੇਵੇਗਾ, ਤੁਹਾਡਾ ਮਿੱਤਰ ਹੀ ਹੈ, 10ਵੇਂ ਖਾਨੇ ਦਾ ਮਾਲਕ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਔਰੇਂਜ ਕਲਰ ਲੱਕੀ ਰਹੇਗਾ। ਨਮਕ ਦਾ ਸੇਵਨ ਘੱਟ ਕਰੋ ਅਤੇ ਇਰੀਟੇਟ ਥੋੜ੍ਹਾ ਘੱਟ ਹੋਵੋ ਤਾਂ ਹੀ ਤੁਸੀਂ ਪਤੀ ਪਤਨੀ ਦੇ ਸੰਬੰਧ ਅੱਛੇ ਕਰ ਸਕਦੇ ਹੋ। ਨਾਲ ਪਰਿਵਾਰ ਵਿੱਚ ਸ਼ਾਂਤੀ ਦੇ ਮਾਹੌਲ ਬਣਾਈ ਰੱਖਣ ਦੇ ਲਈ ਥੋੜ੍ਹਾ ਸਾਇਲੈਂਟ ਮੋਡ ਵਿੱਚ ਰਹਿਣਾ ਵੀ ਕਈ ਵਾਰ ਜ਼ਰੂਰੀ ਹੋ ਜਾਂਦਾ ਹੈ। ਅਤੇ ਨਾਲ ਇੱਕ ਗੱਲ ਹੋਰ ਜ਼ਰੂਰੀ ਹੈ ਕਿ ਮੋਬਾਈਲ ਤੋਂ ਵੀ ਥੋੜ੍ਹੀ ਦੂਰੀ ਬਣਾ ਕੇ ਰੱਖੋ, ਥੋੜ੍ਹਾ ਰਾਹੂ ਦੀ ਐਨਰਜੀ ਘਟੇਗੀ ਅਤੇ ਸ਼ਨੀ ਲਗਨ ਵਿੱਚ ਸ਼ੁਭ ਫਲ ਕਰ ਦੇਵੇਗਾ। ਨਾਲ ਥੋੜ੍ਹਾ ਪਾਣੀ ਸਿਰਾਣੇ ਰੱਖੋ, ਸਵੇਰੇ ਕਿਸੇ ਗਮਲੇ ਬੂਟੇ ਵਿੱਚ ਪਾ ਦਿਉ। ਮੰਗਲ 8ਵੇਂ ਦਾ ਫਲ ਸ਼ੁਭ ਹੋ ਜਾਏਗਾ, ਜੋ ਥੋੜ੍ਹਾ ਤੁਹਾਨੂੰ ਲੱਗ ਰਿਹਾ ਕਿ ਮੰਗਲਮਈ ਕੰਮਾਂ ਵਿੱਚ ਰੁਕਾਵਟਾਂ ਪੈ ਰਹੀਆਂ ਨੇ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬ੍ਰਹਿਸਪਤ ਰਾਹੂ ਦੂਸਰੇ ਅੱਛਾ ਫਲ ਹੈ। ਮੰਗਲ ਵੀ 7ਵੇਂ ਸਥਾਨ ਵਿੱਚ 8ਵੀਂ ਦ੍ਰਿਸ਼ਟੀ ਨਾਲ ਧਨ ਨੂੰ ਦੇਖ ਰਿਹਾ, ਭਾਵੇਂ ਕਿ ਕਦੇ ਲੱਗਦਾ ਹੈ ਕਿ ਪੈਸੇ ਦੀ ਕਮੀ ਹੈ, ਬਹੁਤ ਜ਼ਿਆਦਾ ਪੈਸਾ ਨਹੀਂ ਆ ਰਿਹਾ ਜਿੰਨੀ ਮਿਹਨਤ ਕਰ ਰਹੇ ਹੋ, ਪਰ ਕੰਮ ਵੀ ਕੋਈ ਨਹੀਂ ਰੁਕ ਰਿਹਾ। ਕਹਿ ਸਕਦੇ ਹਾਂ ਕਿ ਕੰਮ ਕੋਈ ਨਹੀਂ ਰੁਕੇਗਾ, ਪੈਸੇ ਦੀ ਭਾਵੇਂ ਕਮੀ ਹੋਵੇ, ਹਰ ਚੀਜ਼ ਦੀ ਜ਼ਰੂਰਤ ਤੁਹਾਡੀ ਪੂਰੀ ਹੁੰਦੀ ਜਾਵੇਗੀ। ਸ਼ੋਪਿੰਗ ਕਰੋਗੇ ਤੁਸੀਂ ਅਤੇ ਨਾਲ ਮਨ ਵੀ ਖੁਸ਼ ਰਹੇਗਾ, ਯਾਤਰਾ ਵੀ ਸਫਲਕਾਰੀ ਰਹੇਗੀ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਗਾਂ ਨੂੰ ਰੋਟੀ ਹਲਕਾ ਜਿਹਾ ਦੇਸੀ ਘਿਓ ਲਗਾ ਕੇ ਪਾਉਣ 'ਤੇ ਸੁੱਖ ਸਥਾਨ ਵਿੱਚ, ਜੋ ਤੁਹਾਡੇ ਸੋਚ ਸਥਾਨ ਵਿੱਚ ਬੈਠਾ ਹੋਇਆ ਸ਼ੁੱਕਰ ਹੈ, ਉਹ ਸ਼ੁਭ ਫਲਦਾਇਕ ਦੇਵੇਗਾ। ਅਤੇ ਬ੍ਰਹਿਸਪਤ ਰਾਹੂ ਦੀ ਜੁੱਤੀ ਨੂੰ ਹੋਰ ਸ਼ੁਭ ਕਰਨ ਦੇ ਲਈ ਪੀਲੀ ਦਾਲ ਵੀ ਤੁਸੀਂ ਲੰਗਰ ਵਿੱਚ ਦੇ ਸਕਦੇ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ।
इस ते आपां चर्चा कीती ते नाल ही वास्तु टिप विच तुहानूं दसदे आ कि किदां वस्तुआं नूं सही करके असीं अपने घर की एनर्जी नूं शुभ कर सकते हैं। कई बार देखा जाता है कि बहुत लोग ये सोचते हैं कि दक्षण मुखी घर तो पछम मुखी घर हमेशा शुभ नहीं होंगे। एक भाजी दौड़ लगी हुई है कि हमेशा पूर्व दिशा वाले घर में रहा जाए बहुत अच्छा होंगे, उत्तर दिशा वाला घर जो है तो समझो किस्मत बदल देता है, इदा की गल नहीं होंगी। ये ठीक है कि पूर्व तो उत्तर दिशा हमेशा एनर्जी को अच्छे रखते हैं, पर जरूरी थोड़ा ही है कि सिर्फ सूरज का फल ही अच्छा लैना है, पैसे लिए अच्छा लैना है, सुख शांति के कारोबार लिए शनि का अच्छा होना यानी पछम दिशा का अच्छा होना भी शुभ मनिया जाता है। अगर तुहानू पावर चाहिए है तो उहदे लई साउथ दिशा का मकान तुहानू काफ़ी उचाइयां ते राजनीति विच नेम फेम चमकाउण विच सहायक साबित हो सकता है। तो इस करके अपने ग्रहां दे मुताबक अगर तुसी देखदे हो कि तीसरे खाने विच किहड़ा ग्रह आ तां मेन गेट उस दिशा वल बनाया जाए तो ज़्यादा फल शुभकारी हुंदा है। जिस तरह की जो भी प्रॉब्लम तुहानू अपनी जिंदगी विच आ रही होवे उस दिशा दे नाल संबंधित चीज़ां नू छेड़ो, बाकी एनर्जी कुदरत अपने आप बैलेंस कर लेंदी है। हुण जिवें जिसदे भी शनि नौवें होवे तां उसका जो वास्तु है कुदरत अनुसार बैलेंस हो जाता है, मतलब ग्रहां ते भी नाल बहुत ज़्यादा असर पैंदा ही है। वह कहिंदे आ ना कि जदों कुदरत ने सब सही करना है तो तुहाडी उंगली फड़ के ही सही करवा देना है, अनजाने विच सब सही हो ही जाना। इस करके कोई भी दिशा खराब नहीं होंगी, किसी तरह की एनर्जी नैगेटिव हो रही होवे तां तुसीं घर विच कच्ची लस्सी का छिट्टा दो ते चांदी अपनियां दहलीजां किसी भी पासे फेस होवे दबा सकते हो अगर लगे कि इस घर विच आउण ते प्रॉब्लम तुहानूं आई है। ते हुण समा हो गया इजाजत दा, आप सब दा अज दा दिन बहुत शुभ जावे, खुश रहो, मुस्कुराउंदे रहो ते मैनूं दो इजाजत। सत श्री अकाल।